ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਉਹਨਾਂ ਨੂੰ। ਅੱਜ ਆਪਾਂ 1 ਜੁਲਾਈ ਸ਼ਾਮ ਤੋਂ ਜਿਹੜੇ ਰਾਤ ਦਾ ਮੌਸਮ ਹੈ ਇਸ ਵਿੱਚ ਤਾਜ਼ੀ ਅਪਡੇਟ ਆ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲਈ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਤਾਜ਼ਾ ਸੈਟੇਲਾਈਟ ਵਿਊ ਵਿੱਚ ਦੇਖ ਸਕਦੇ ਹੋ ਵੀ ਜਿਹੜੇ ਆਪਣੇ ਪੰਜਾਬ ਦਾ ਜਿਹੜਾ ਪਹਾੜੀ ਇਲਾਕਿਆਂ ਨਾਲ ਲੱਗਦਾ ਭਾਗ ਹੈ ਵਾਲਾ, ਇਸ ਵਿੱਚ ਤਾਜ਼ਾ ਬਦਲੀ ਕਾਰਵਾਈ ਆ ਰਹੀ ਹੈ ਅਤੇ ਜਿਹੜੇ ਪੱਛਮੀ ਅਤੇ ਦੱਖਣੀ ਜ਼ਿਲ੍ਹੇ ਹਨ ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦੇ ਉਹਨਾਂ ਵਿੱਚ ਵੀ ਉਮੀਦ ਹੈ ਕਿ ਇੱਕ ਬੱਦਲੀ ਸਿਸਟਮ ਆ ਜਿਹੜਾ ਇਹ ਅੱਗੇ ਵੱਧ ਰਿਹਾ ਅਤੇ ਜਿਹੜੇ ਹੁਣ ਤਾਜ਼ਾ ਹਾਲਾਤ ਹਨ ਉਹਨਾਂ ਦੇ ਅਨੁਸਾਰ ਜਿਹੜੇ ਪੰਜਾਬ ਦੇ ਆਪਣੇ ਮਤਲਬ ਪਹਾੜੀ ਇਲਾਕਿਆਂ ਨਾਲ ਲੱਗਦੇ ਜ਼ਿਲ੍ਹੇ ਹਨ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹਾਂਜੀ ਜਿਨ੍ਹਾਂ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਤਰਨ ਤਾਰਨ ਸਾਹਿਬ, ਅੰਮ੍ਰਿਤਸਰ, ਬਟਾਲਾ ਜਿਹੜੇ ਸਾਰੇ ਇਲਾਕੇ ਹਨ ਇਹਨਾਂ ਵਿੱਚ ਅੱਜ ਰਾਤ ਦੇ ਸਮੇਂ ਤਕਰੀਬਨ 8 ਵਜੇ ਤੋਂ ਜਿਹੜੀ ਬੱਦਲੀ ਕਾਰਵਾਈ ਆਉਣ ਦੀ ਉਮੀਦ ਹੈ ਅਤੇ ਜਿਸਦੇ ਸਿੱਟੇ ਵਜੋਂ ਗਰਜ ਚਮਕ ਨਾਲ ਜਿਹੜੇ ਬੱਦਲ ਹੁੰਦੇ ਹਨ ਉਹ ਬਿਜਲੀ ਲਿਸ਼ਕਣ ਵਗੈਰਾ ਉਹ ਹੋਵੇਗਾ ਅਤੇ ਨਾਲ ਹੋ ਸਕਦਾ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਪਰ ਇਸ ਦੇ ਨਾਲ ਨਾਲ ਜਿਹੜੀ ਮੀਂਹ ਦੀ ਸੰਭਾਵਨਾ ਉਹ ਵੀ ਹਲਕੀ ਤੋਂ ਦਰਮਿਆਨੀ ਬਣੀ ਹੋਈ ਹੈ। ਮੇਨ ਤੌਰ 'ਤੇ ਜਿਹੜੇ ਜ਼ਿਲ੍ਹੇ ਅਤੇ ਇਲਾਕੇ ਆਪਾਂ ਇਹ ਗਿਣਾਏ ਹਨ ਇਹਨਾਂ ਵਿੱਚ ਹੀ ਜ਼ਿਆਦਾ ਚਾਂਸ ਹਨ, ਜਿਸ ਵਿੱਚ ਆਪਾਂ ਦੁਆਬਾ ਅਤੇ ਮਾਝੇ ਦੇ ਇਲਾਕੇ ਕਹਿ ਸਕਦੇ ਹਾਂ। ਇਹ ਅਤੇ ਕਾਰਵਾਈ ਹੌਲੀ ਹੌਲੀ ਵੱਧਦੀ ਹੋਈ ਮੱਧ ਪੰਜਾਬ ਵਿੱਚ ਜਿਵੇਂ ਮੋਗਾ, ਜਗਰਾਓਂ ਏਰੀਆ ਅਤੇ ਇਸ ਤੋਂ ਇਲਾਵਾ ਲੁਧਿਆਣਾ ਦੇ ਭਾਗ, ਮਾਛੀਵਾੜਾ ਸਾਹਿਬ, ਸਮਰਾਲਾ ਏਰੀਆ, ਖੰਨਾ ਅਤੇ ਇਹਨਾਂ ਇਲਾਕਿਆਂ ਵਿੱਚ ਵੀ ਹਲਕੀ ਤੋਂ ਦਰਮਿਆਨੀ ਜਿਹੜੀ ਬੱਦਲੀ ਕਾਰਵਾਈ ਉਹ ਹੋ ਸਕਦੀ ਹੈ। ਪਰ ਮੇਨ ਤੌਰ 'ਤੇ ਜਿਹੜੇ ਜ਼ਿਆਦਾ ਚਾਂਸ ਹਨ ਉਹ ਮਾਝਾ ਅਤੇ ਦੁਆਬਾ ਜਿਹੜੇ ਇਲਾਕੇ ਹਨ ਇਹਨਾਂ ਸਾਰੇ ਇਲਾਕਿਆਂ ਵਿੱਚ ਚਾਂਸ ਹਨ। ਅਤੇ ਜੇਕਰ ਜਿਹੜੀ ਰਾਜਸਥਾਨ ਦੇ ਇਲਾਕੇ ਉੱਤੇ ਇਸ ਸਮੇਂ ਬੱਦਲਵਾਈ ਆਈ ਹੈ ਜੇ ਅੱਗੇ ਵੱਧਦੀ ਹੈ ਤਾਂ ਇਸ ਦੇ ਨਾਲ ਨਾਲ ਜਿਹੜੇ ਆਪਣੇ ਸਰਹੱਦੀ ਇਲਾਕਿਆਂ ਵਿੱਚ ਆਪਾਂ ਗਿਣ ਸਕਦੇ ਹਾਂ ਪਟਿਆਲਾ, ਮਾਨਸਾ ਅਤੇ ਹੋਰ ਇਲਾਕੇ ਜਿਵੇਂ ਅਬੋਹਰ ਹੋ ਗਿਆ, ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਸੰਗਰੂਰ, ਬਰਨਾਲਾ, ਇਹਨਾਂ ਸਾਰੇ ਇਲਾਕਿਆਂ ਵਿੱਚ ਵੀ ਬੱਦਲਵਾਈ ਜਿਹੜੀ ਦੇਰ ਰਾਤ ਤੱਕ ਪਹੁੰਚ ਸਕਦੀ ਹੈ। ਪਰ ਇਹਨਾਂ ਇਲਾਕਿਆਂ ਵਿੱਚ ਚਾਂਸ ਕਾਫੀ ਘੱਟ ਹਨ। ਸੋ ਮੌਸਮ ਦੀ ਇਹੀ ਤਾਜ਼ਾ ਅਪਡੇਟ ਸੀ ਕਿ ਪੰਜਾਬ ਦੇ ਜਿਹੜੇ ਮਾਝਾ ਅਤੇ ਦੁਆਬਾ ਦੇ ਇਲਾਕੇ ਨੇ ਉਹਨਾਂ ਵਿੱਚ ਬੱਦਲੀ ਕਾਰਵਾਈ ਆ ਰਹੀ ਹੈ ਅਤੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਅਤੇ ਨਾਲ ਜਿਹੜੀ ਹਲਕੀ ਉਦਰਮਾਨੀ ਛਿੱਟੇਦਾਰ ਵਰਖਾ ਹੋ ਸਕਦੀ ਹੈ। ਅਤੇ ਸੰਬੰਧ ਵਿੱਚ ਜਿਹੜੀ ਕੋਈ ਨਵੀਂ ਅਪਡੇਟ ਆਵੇਗੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।